वाहेगुरु जी का खालसा, श्री वाहेगुरु जी की फतेह। हाँ जी, मैं हरप्रीत कौर, अपने चैनल से स्वागत है। असू सारे ठीक ठाक। हाँ जी, वाहेगुरु की कृपा नाल तुसीं मैं ठीक होवांगे। तो अज मैं ते सरदार जी दोनों हाँ, घर बीबी कोट दोनों बागी आवनी को सुखमन हो रही चढ़ा दती ने पौने 7 बजे तैयार हो गई सी। रोटी पका के दे दी सी जवाक वाले लागे अपने मुंडे का स्कूल। बस भर गई निकल निकल देसा की। मैं भोले ने कहा मैं होर ला लो, बस मैं ये होर लंबी जरा ला देखते हैं। और फिर बच्चे वाले हो गए अपने, स्कूल जी वाले आए पर कई दिन हो गए। मैनू कहने छोटे बच्चा छोटा है, मैं सा छोटा बच्चा तो है नहीं। कहने छोटे हो बच्चे कहते स्कूल पा दे। मैं भाई दयाले च महा एक प्लस 1 च पढ़ती, एक प्लस 10वीं च पढ़ती है साढ़े कोल। तो कहनी कमाल की गल है, जिन्हें जाने कहनी उही कहना साढ़े बच्चे भाई दयाले च पढ़ते नहीं, साढ़े बच्चे भाई दयाले च पढ़ते नहीं। कहनी स्कूल कोई स्कूल च पढ़ते नहीं। ਹਾਂ ਸਾਡੇ ਦਾ ਚਿਹਰਾ ਹੋ ਗਿਆ। ਬਾਕੀ ਮੈਂ ਗੱਲਾਂ ਵਿੱਚ ਜਿੱਤ ਗਿਆ ਵੀ ਖਰਚਾ ਠੀਕ ਆ, ਉੱਥੇ ਪੜ੍ਹਾਈ ਵੀ ਵਧੀਆ ਹੈਗੀ, ਖਰਚਾ ਵੀ ਠੀਕ ਆ। ਗੁਰ ਸਿੱਖੀ ਨਾਲ ਜੁੜਿਆ 10 ਸਾਲ ਹੋ ਗਏ ਕਹਿੰਦੇ ਸਾਡੇ ਤਾਂ ਉੱਥੇ ਜਵਾਕ ਨੂੰ ਪੜ੍ਹਦੇ ਹੋ ਕਿ ਜੀ। ਬਾਕੀ ਸ਼ਹੀਦਾਂ ਦੇ ਉੱਥੇ ਸਕੂਲ ਹੈਗਾ ਹੈ ਮਣੀ ਸਿੰਘ ਦਾ, ਤੇ ਫਿਰ ਉਹ ਕਰਕੇ ਵਧੀਆ ਜਵਾਕ ਤਾਂ ਪੜ੍ਹਨ ਨਾਲ ਉੱਥੇ ਲਾ ਲੈਂਦਾ, ਜਿੱਥੇ ਮਾਂ ਪਿਓ ਨੂੰ ਨੇੜੇ ਪੈਂਦਾ, ਪੜ੍ਹਾਈ ਵਧੀਆ ਹੁੰਦੀ ਹੈ। ਗੱਲ ਕਰਦਾ ਆਖਰ ਤਾਂ ਸਾਰੇ ਪੜ੍ਹਾਈ ਵਧੀਆ ਹੁੰਦੀ, ਉਹ ਜਵਾਕ ਦੇ ਜਵਾਕ ਨੇ ਕੰਮ ਕਰਨਾ। लो जी आप लाने झाड़ू, तो बच्चे जिमें अपने वाहगुरू साहब के बच्चे वधिया पढ़ावे, वधिया सारे दिमाग दे बच्चों तंदुरुस्त रखे। बच्चों ने मारी फिरद्या 4 बजे उठिया, बच्चों ने मारे वह कर लिया, वह कर लिया, वह कर लिया। 6 बजे मैं मझा ना सारा नमेड़ता जी, गोले पूरे दुला कला माड़ा जहा मांजा ही रहता एक फर्श से मारन वाला। तो हूँ उन्होंने तोर के स्कूल उधर दरवाजे झाड़ू ला दिता है, उपर लाया ही दरवाजे कमर च लाता, बिस्तर बुस्तर सारे उधर गया तो बहर चके ने गे। बस आने सुनेहा 6:50 से आँदी है, बस 4:45 45 तो हजे तक 6:30 का टाइम हो, 10 मिनट होर घटू तो माँ प्यो ने भाजना पै जाने। एक दो जवाकों ने तो रोज बहन भी लंघती है, क्यों सुनेहा वाला आँदे ने गे, बच्चों भी दोस्त नहीं, माँ प्यो भी दोस्त नहीं, बहन का टाइम बहुत सुनेहा का। सारे झाड़ू ला के इधर मेरा कच्चा बेड़ा ही पिया, क्यों अगे दीदी रोटी बना लाती मैं बेड़ा पूरा सुंदर बना सुंदर टाइम आप रोटी बना ली है, क्योंकि सुनेहा सी पहला मैसा नू ते अपा मज्जा ने ना अपने चिचड़ियाँ लगिया हुई नेगियाँ, चिचड़ियाँ लगिया हुई नेगियाँ। ये चिचड़िया वाली दवाई हैगी, ते साल बार 6 महीने बाद ला लो, साल बाद ला लो, केरा ही लाउणी पैंदी है। मुड़ के चिचड़ी ना गां दे ना मज्ज दे बिल्कुल नहीं लगती। आ मक्खियां वाली दवाई है, तुसीं ना नेड़े पढ़ लो, लोग कैमरे नेड़े करती है। आपां तां सीधे साधे बंदे आंगे, तुहानूं दसदे आ आह साबण है ਸਿੱਧੀ ਕਰ ਪੁੱਠੀ ਹੈ। ਮੈਂ ਆਪਦੇ ਜਾਣੇ ਸਿੱਧੀ ਇੱਧਰੋਂ ਸਿੱਧੀ ਕਰੀ ਤੀ। ਲਓ ਜੀ ਆਹ ਸਾਬਣ ਹੈਗੀ, ਤੁਸੀਂ ਹੁਣ ਵੀਡੀਓ ਸਮਾਰ ਕੇ ਦੇਖ ਲਿਓ ਭੈਣਾ। ਅਤੇ ਇਹ ਹੈਗੀ ਹੈ ਜੀ ਸਾਬਣ। ਇਹ ਸਾਬਣ ਕਿਵੇਂ ਲਾਉਣੀ ਹੈ, ਪਹਿਲਾਂ ਤਾਂ ਆਪਾਂ ਨੇ ਮੱਝਾਂ ਨਵਾਉਣ ਲੈਣੀਆਂ ਨੇ, ਮੱਝਾਂ ਨਵਾ ਕੇ ਫਿਰ ਗਿੱਲੇ ਪਿੰਡੇ 'ਤੇ ਮੱਝਾਂ 'ਤੇ ਸਾਬਣ ਲਾਉਣੀ ਹੈ। ਸਾਬਣ ਲਾ ਕੇ ਇਹ ਮੱਖੀਆਂ ਵਾਲੀ ਦਵਾਈ ਹੈ, ਇਹ ਸਾਬਣ ਹੈ, ਸਾਬਣ ਹੈਗੀ ਮੱਖੀਆਂ ਵਾਲੀ। ਗਿੱਲੇ ਗਿੱਲੇ ਪਿੰਡੇ 'ਤੇ ਨਾ ਲੇਪੂ ਜੇਪੂ ਕਰ ਦੇਣੇ, ਝੱਗੋ ਝੱਗ ਮੱਝ, ਅਤੇ ਬਸ ਉਦੋਂ ਬਾਅਦ ਪਾਣੀ ਨਹੀਂ ਪਾਉਣਾ। ਮੱਝ ਪਹਿਲਾਂ ਗਿੱਲੇ 'ਤੇ ਬੰਨ੍ਹ ਦਿਉ, ਖੁਰਲੀ 'ਤੇ ਬੰਨ੍ਹ ਦਿਉ, ਕਿੱਥੇ ਬੰਨ੍ਹ ਦਿਉ। ਆਹ ਚਿਚੜੀ ਵਾਲੀ ਦਵਾਈ ਦੁਬਾਰੀ ਫੇਰ ਦੇਖ ਲਓ, 100% ਵਾਲੀ ਹੈ। ਇਹ ਕਿਵੇਂ ਲੱਗਦੀ ਹੈ, ਇਹਦਾ ਤਰੀਕਾ ਕਿਵੇਂ ਹੈ? ਮੱਝ ਨੂੰ ਨਵਾਉਣ ਤੋਂ ਪਹਿਲਾਂ ਲਾ ਦਿਓ ਇਹਨੂੰ, ਨਵਾ ਕੇ ਸੱਚ ਇਹ ਵੀ ਨਵਾ ਕੇ ਲਾਉਣੀ ਹੈ। ਅਤੇ ਪਰ ਇਹਦੇ ਨਾ ਤਾਂ ਕੋਈ ਆਪਾਂ ਨੂੰ ਜਿਹੜੀ ਆਪਾਂ ਦੂਜੀ ਦਵਾਈ ਲਾਉਣੀ, ਢੋਲੀ ਛਿੜਕਦੇ ਮੱਝਾਂ ਸਾਧਨ ਖੂਹ ਲਾ ਦਿੰਦੇ ਨੇ ਕੱਚੇ ਥਾਵੇਂ, ਇਹ ਨਾਲੇ ਖੂਹ ਨਹੀਂ ਲਾਉਂਦੀਆਂ। ਮਾੜੀ ਮੋਟੀ ਤਾਂ ਲੜਦੀ ਆ ਕੀੜੀਆਂ ਜਾਂ ਵਾਂਗੂ ਲੜਦੀ ਤਾਂ ਹੈਗੀ ਆ, ਜਿਹੜੀ ਦੂਜੀ ਦਵਾਈ ਜਿੰਨੀ ਨਹੀਂ ਲੜਦੀ ਆਪਾਂ ਨੂੰ। ਜਿਵੇਂ 10 ਗ੍ਰਾਮ ਲੱਗਦੀ ਹੈ ਇੱਕ ਵਾਰ, ਅਤੇ ਜਿਵੇਂ ਆਪਾਂ ਹੁਣ ਹਾਂ ਜਿਵੇਂ 10 ਬੂੰਦਾਂ ਕੰਗਰੋੜ 'ਤੇ ਪਾ ਲਓ ਮੱਝ ਦੇ,
ਦਸਤਾ ਵਾਲੀਆਂ ਥੋੜੀਆਂ ਹੀ ਵਧੇ ਚੱਲ ਵੱਡਾ ਕੱਦ ਹੁੰਦਾ ਪੰਜ ਪਾਰੋ ਸੱਤ ਪਾਰੋ ਤੇ ਉਹਨੂੰ ਕੰਗਰੋੜ ਤੇ ਪਾਉਣਾ ਮੱਝ ਦੇ ਪਿੰਡੇ ਤੇ ਨਹੀਂ ਪਾਉਣਾ ਕੰਗਰੋੜ ਤੇ ਪਾ ਕੇ ਨਾ ਅੱਜ ਮੈਂ ਆ ਉਹ ਕੰਗਰੋੜ ਅੱਜ ਨੂੰ ਐ ਪਾ ਕੇ ਬੂੰਦਾ ਐ ਥੇੜੀ ਨਾਲ ਮਸਲਦੀਆਂ ਮਸਲ ਦੀ ਵੀ ਲੋੜ ਨਹੀਂ ਐ ਥੇੜੀ ਨਾਲ ਮਸਲ ਦੋ ਚਿਚੜੀਆਂ ਛੇ ਮਹੀਨੇ ਦਵਾਈ ਲਾਉਣ ਦੀ ਲੋੜ ਨਹੀਂ ਜੇ ਆਪਣੇ ਆਪਾਂ ਤਾਂ ਸਾਲ ਬਾਅਦ ਲਾਉਣੇ ਹੁੰਦੇ ਆਪਾਂ ਆਪਣੇ ਸਾਡੇ ਗਾਈਆਂ ਨਹੀਂ ਹੈਗੀਆਂ ਅਸੀਂ ਸਾਲ ਬਾਅਦ ਲਾਉਣੇ ਆਂਗੇ ਜਿਹੜੇ ਵੀਰਾਂ ਭੈਣਾਂ ਦੇ ਗਾਈਆਂ ਨੇਗੀਆਂ ਉਹ ਇਹ ਦਵਾਈ ਦੋ ਮਹੀਨੇ ਤੋਂ ਲਾ ਦਿਓ ਢਾਈ ਤੋਂ ਲਾ ਦਿਓ ਕਿਉਂਕਿ ਗਾਈਆਂ ਨੂੰ ਚਿੱਚੜ ਬਹੁਤ ਪੈਂਦੇ ਨੇ ਪਤਾ ਗਾਈਆਂ ਨੂੰ ਵੀ ਵਜਦੇ ਕਿਤੇ ਤੇ ਗਾਈਆਂ ਰੱਖ ਰੱਖ ਦੇਖੀਆਂ ਨੇ ਥੋੜ੍ਹੇ ਜਿਹੇ ਮੱਝਾਂ ਨੂੰ ਜ਼ਿਆਦਾ ਚਿੱਚੜ ਪੈਂਦੇ ਨੇ ਉਹਨਾਂ ਨੂੰ ਚਿੱਚੜ ਚਿੱਚੜੀਆਂ ਤੇ ਇਸ ਤਰ੍ਹਾਂ ਦਵਾਈ ਹੈਗੀ ਇਹ ਤੁਸੀਂ ਦੁਬਾਰਾ ਸਮਾਰ ਕੇ ਵੀਡੀਓ ਦੇਖੋ ਇੱਕ ਸਾਲ ਲਾਉਣ ਦੀ ਲੋੜ ਨਹੀਂ ਹੈਗੀ ਪਿੰਡਾਂ ਸੁੱਕ ਗਿਆ ਚਿਚੜੀਆਂ ਦੀ ਦਵਾਈ ਲੱਗ ਜੂਗੀ ਸਾਲ ਹੋ ਗਿਆ ਜੀ ਲਾਈ ਵੀ ਨਹੀਂ ਹੈਗੀ ਦੇਖੋ ਸਾਬਣ ਚੰਗੀ ਤਰ੍ਹਾਂ ਲਾਉਣੇ ਉੱਤੇ ਫਿਰ ਪਾਣੀ ਨਹੀਂ ਪਾਉਣਾ ਬਸ ਅਸੀਂ ਮੱਝ ਨੂੰ ਕੀਲੇ ਤੇ ਬੰਨ ਦੇਣਾ ਪਰ ਮੱਖੀਆਂ ਦਾ ਖਾਤਮ ਹੋ ਗਿਆ ਸਾਬਣ ਚੋ ਨਾ ਇਹ ਸਮੈਲ ਆਉਣੀ ਜਿਵੇਂ ਸੈਂਟ ਲੱਗਿਆ ਮੱਝਾਂ ਨੇ ਵੀ ਸੈਂਟ ਲਾ ਲਿਆ ਦੇਖੋ ਅਸੀਂ ਚੰਗੀ ਤਰ੍ਹਾਂ ਲੱਤਾਂ ਤੇ ਸਿਰ ਤੇ ਲਾਉਣੀਆਂ ਇਹ ਕੋਈ ਲੜਦੀ ਨਹੀਂ ਜੇ ਚੱਟ ਲੂ ਕੋਈ ਡਰ ਨਹੀਂ ਇਹਦਾ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਸਾਬਣ 'ਚ ਅਤੇ ਬਾਕੀ ਸਾਡੇ ਅੱਜ ਮੱਝਾਂ ਕਈ ਨੇ ਅੱਠ ਨੌ ਪਸ਼ੂ ਨੇਗੇ ਅਤੇ ਸਾਬਣ ਲੱਗ ਜੂ ਹੈ ਨਾ ਥੋੜ੍ਹੀ ਕਾਣੀ ਬਚੂਗੀ ਹਾਂ ਕਿਉਂ ਚੰਗੀ ਤਰ੍ਹਾਂ ਲਾਵਾਂਗੇ ਲਓ ਜੀ ਮੱਝਾਂ ਨਵਾ ਦਿੱਤੀਆਂ ਨੇ ਅਤੇ ਜਿਹੜੀ ਲਾਸਟ ਮੱਝ 'ਤੇ ਨਵਾਈ ਆ ਉਹਦਾ ਪਿੰਡਾ ਗਿੱਲਾ ਉਹਦਾ ਲਾਸਟ 'ਤੇ ਦਵਾਈ ਲੱਗੂ ਅਤੇ ਪਿੰਡਾ ਸੁੱਕ ਗਿਆ ਹੁਣ ਲਾਉਣੇ ਦਵਾਈ ਤੁਹਾਨੂੰ ਦੱਸਦੇ ਹਾਂ ਇਹ ਦਵਾਈ ਕਿਵੇਂ ਲਾਉਣੀ ਆ ਅਤੇ ਇੱਕ ਵਾਰੀ ਲਾਉਂਗੇ ਤਾਂ ਸਾਲ ਭਰ ਆਰਾਮ ਕਰੋਗੇ ਦਵਾਈ ਚਿੱਚੜੀਆਂ ਵਾਲੀ ਨਹੀਂ ਰੋਜ਼ ਢੋਲੀਆਂ ਚੱਕ ਲਓ ਸਪਰੇ ਕਰ ਲਓ ਬਿਰਲਾਂ 'ਚ ਵੜ ਜਾਂਦੀਆਂ ਨੇ ਪਤਾ ਨਹੀਂ ਇਹਦਾ ਨਾਸ ਹੀ ਹੋ ਜਾਂਦਾ ਚਿੱਚੜ ਚਿੱਚੜੀਆਂ ਨਾਲ ਜੋ ਵੀ ਨੇ ਠੀਕ ਹੈ ਜੀ ਲਓ ਜੀ ਸਰਦਾਰ ਜੀ ਨੇ ਖੋਲ੍ਹ ਲਈ ਹੈ ਇਹ ਤਾਂ ਸਾਨੂੰ ਸਾਲ ਭਰ ਨਹੀਂ ਮੁੱਕ ਸਾਊ ਤਾਂ ਅਸੀਂ ਸਾਲ ਬਾਅਦ ਹੀ ਲਾਉਣੇ ਗਾਈਆਂ ਦੇ ਦੋ ਮਹੀਨੇ ਬਾਅਦ ਲਾਉਣੀ ਪੈਂਦੀ ਹੈਗੀ ਕਿਉਂਕਿ ਗਾਈਆਂ ਦੇ ਚਿੱਚੜ ਜ਼ਿਆਦਾ ਪੈਂਦੇ ਨੇ ਲਓ ਜੀ ਪਰ ਮੱਝ ਦੀ ਕੰਗਰੋੜ 'ਤੇ ਚਾਹੇ ਕੱਟੀ ਹੈ ਚਾਹੇ ਮੱਝ ਆ ਚਾਹੇ ਗਾਂ ਬਸ ਚੱਟਣ ਦੀ ਥੋੜ੍ਹੀ ਜਿਹੀ ਗੌਰ ਰੱਖਿਓ ਇਹ ਤਾਂ ਜਾਣ ਕੇ ਚੱਟਦੀਆਂ ਨੇ ਫਿਰ ਜਿਵੇਂ ਘਿਓ ਹੈਗਾ ਸੰਘਣ ਹੀ ਹੈ ਦਵਾਈ ਇਹ ਤੇਲ ਵਾਂਗੂ ਦੁੱਧ ਪੀਣਾ ਸੌਖਾ ਨਹੀਂ ਬਹੁਤ ਕੁਛ ਕਰਨਾ ਪੈਂਦਾ ਪਹਿਲਾਂ ਕੋਲੋਂ ਖਰਚਾ ਕਰਨਾ ਪੈਂਦਾ ਪੰਜਾਹ ਰੁਪਏ ਸਾਬਣ ਦੀ ਸਾਰੀ ਸਾਬਣ ਲੱਗ ਗਈ 120 ਦੀ ਇਹ ਸੀਸੀ ਆਈ ਹੈ ਲਾ ਲਓ ਸਾਹਿਬ 170 ਰੁਪਏ ਦੀ ਦਵਾਈ ਲਿਆਂਦੀ ਹੈ ਹੁਣ ਮੈਂ ਸਨਮਾਉਣ ਤੋਂ ਪਹਿਲਾਂ ਇਸ ਤਰ੍ਹਾਂ ਕੰਗਰੋੜ 'ਤੇ ਲਾਈ ਜਾਓ ਹੁਣ ਇਹਦੀ ਲਾਵਾਂਗੇ ਇਸ ਤਰ੍ਹਾਂ ਲਾ ਲਿਓ ਤੁਸੀਂ ਠੀਕ ਹੈ ਜੀ ਆਪਾਂ ਮਿਲਦੇ ਹਾਂ ਬਾਅਦ ਦੇ ਵਿੱਚ ਹੁਣ ਬਸ ਨਾ ਸਰਦਾਰ ਜੀ ਨਾ ਆਉਣਗੇ ਅਤੇ ਮੇਰੇ ਬਾਥਰੂਮ ਰਹਿੰਦੇ ਨੇ ਸਾਫ਼ ਕਰਨ ਵਾਲੇ ਅਤੇ ਮੱਝਾਂ ਨੇ ਆਪਣੀਆਂ ਨੇ ਸਨਾਨ ਪਾਣੀ ਕਰ ਲਿਆ ਅਤੇ ਆਪਾਂ ਮਿਲਦੇ ਹਾਂ ਬਾਅਦ ਵਿੱਚ ਸਾਰੇ ਨਮਾਤੇ ਨਿੱਕੇ ਮੋਟੇ ਚਲੋ ਜੀ ਆਪਾਂ ਬਾਅਦ 'ਚ ਮਿਲਦੇ ਹਾਂ ਠੀਕ ਹੈ ਲਓ ਜੀ ਆਪਣਾ ਦੁੱਧ ਵਾਲੀ ਆ ਗਈ ਅਤੇ ਜਿਹੜਾ ਟਾਈਮ 2:30 ਵੱਜ ਗਏ ਨੇ ਸੁਖਮ ਹੋਣਗੀਆਂ 3 ਵਜੇ ਆਹ ਹੈਗੀਆਂ ਜੀ ਦਾਖਾਂ ਆਹ ਹੈਗੀ ਸੇਵੀਆਂ ਅਤੇ ਆ ਕੇ ਕੁਛ ਨਾ ਕੁਛ ਭਾਲਦੇ ਹਾਂ ਦੁੱਧ ਨੂੰ ਆ ਕੇ ਬਾਲ ਆਪਾਂ ਪਾਵਾਂਗੇ ਸੇਵੀਆਂ ਕਿਲੋ ਦੁੱਧ ਲਿਆ ਕਿਉਂਕਿ ਥੋੜ੍ਹਾ ਜਿਹਾ ਭਾਂਡਾ ਵੱਡਾ ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ ਅਤੇ ਇਹਦੇ ਵਿੱਚ ਦਾਖਾਂ ਪਾ ਦਿੱਤੀਆਂ ਨੇ 20-25 ਦਾਖਾਂ ਪਾ ਦਿੱਤੀਆਂ ਅਤੇ 10-12 ਬਦਾਮ ਪਾ ਦਿੱਤੇ ਇਹਨੂੰ ਆਪਾਂ ਬਣਾ ਲਾਂਗੇ ਕਿਲੋ ਦੁੱਧ ਹੈਗਾ ਥੋੜ੍ਹੀਆਂ ਸੇਵੀਆਂ ਨੇ ਸੁਖਮਣ ਭਰੀਆਂ ਸਕੂਲੋਂ ਆ ਕੇ ਖਾ ਲੈਣਗੀਆਂ ਅਤੇ ਬਣਦੀਆਂ ਉੱਧਰ ਮੇਰਾ ਗੈਸ 'ਤੇ ਧਰਿਆ ਹੋਇਆ ਜੀ ਘਿਓ ਅਤੇ ਗੈਸ 'ਤੇ ਧਰਿਆ ਹੋਇਆ ਘਿਓ ਇੱਧਰ ਆਪਾਂ ਨੇ ਮਸਾਲੇ ਦੀ ਤਿਆਰੀ ਕਰ ਲਈ ਲਸਣ ਛਿੱਲ ਲਿਆ ਗੰਢੇ ਛਿੱਲ ਲਏ ਅਤੇ ਆਲੂ ਚੀਰ ਲਏ ਇੱਧਰ ਪਕੌੜੇ ਬਣਾ ਲਏ ਘਰ ਅਤੇ ਬੇਸਣ ਬਹੁਤ ਜ਼ਿਆਦਾ ਪਿਆ ਘਰ ਅਤੇ ਖੁੱਲ੍ਹੇ ਟਾਈਮ 'ਚ ਆਪਾਂ ਇਕੱਠਾ ਹੀ ਕੰਮ ਨਿਬੇੜ ਲਾਂਗੇ
ਪਕੌੜੇ ਸਾਰੇ ਬੇਸਣ ਦੇ ਕਰਕੇ ਧਰ ਲਾਂਗੇ ਨਹੀਂ ਬੇਸਣ 'ਚ ਨਾ ਜੀਜੇ ਪੈ ਜਾਂਦੇ ਨੇ ਜੇ ਵਾਲਾ ਪੁਰਾਣਾ ਜਿਹਾ ਹੋ ਜਾਏ ਅਤੇ ਹੁਣ ਤਾਂ ਮੇਰਾ ਘਿਓ ਨਾ ਥੱਲੇ ਲੱਗ ਗਿਆ ਜੀ ਗੈਸ 'ਤੇ ਘਿਓ ਉਤਰਿਆ ਹੋਇਆ ਕਿਉਂਕਿ ਇਹ ਸਾਡੀ ਘਟਾਉਣ ਵਾਲੀ ਸੁੱਚ ਖਰਾਬ ਹੋ ਗਈ ਪਹਿਲਾਂ ਇੱਥੇ ਧਰਿਆ ਹੋਇਆ ਦਿੱਕਿਆ ਹੁਣ ਫਿਰ ਜਦੋਂ ਬਣਨ ਵਾਲਾ ਹੁੰਦਾ ਉਹ ਘੱਟ ਕਰਕੇ ਮੈਂ ਗੈਸ 'ਤੇ ਧਰਿਆ ਹੋਇਆ ਗਾ ਫਿਰ ਪਹਿਲੇ ਤਾਂ ਪਹਿਲੇ ਇਹੋ ਜਿਹੇ ਕੰਮ ਕਰ ਲਏ ਨੇ ਘਿਓ ਮਲਿਆਈ ਰਿੜਕ ਲਈ ਘਿਓ ਬਣਾ ਲਿਆ ਪੰਜ ਵੱਜ ਗਏ ਨੇ ਅਤੇ ਮਾਸੀ ਦੀਆਂ ਤਾਂ ਬਾਲਟੀਆਂ ਖੜਕ ਗਈਆਂ ਧਾਰਾਂ ਕੱਢਣ ਨੂੰ ਕਿਉਂਕਿ ਇਹਨਾਂ ਦੇ ਕਈ ਪਸ਼ੂ ਨੇ ਧਾਰਾਂ ਵਾਲੇ ਅਤੇ ਮੈਂ ਬੱਚਿਆਂ ਦੀ ਵਰਦੀ ਧੋ ਕੇ ਚਿੱਟੀ ਸੁੱਕਣੀ ਪਾਤੀ ਅਤੇ ਆਹ ਸਰਦਾਰ ਜੀ ਨੇ ਕੁੜਤਾ ਪਜਾਮਾ ਚਿੱਟਾ ਇਹ ਸਿਲਾਈ ਕਰਨਾ ਹੈਗਾ ਅਤੇ ਸਰਦਾਰ ਜੀ ਗਏ ਸੀ ਗੁਰਦਾਰ ਦੇ ਡੱਬੇ ਦੇਣ ਗਏ ਸੀ ਰਿਸ਼ਤੇਦਾਰੀਆਂ 'ਚ ਦੋ ਤਿੰਨ ਕੋਲ ਅਤੇ ਫਿਰ ਵਰਦੀ ਧੋਂਦੇ ਧੋਂਦੇ ਉਹ ਆ ਗਏ ਨਾਲ ਹੀ ਉਹਨਾਂ ਦੇ ਕੱਪੜੇ ਧੋ ਦਿੱਤੇ ਨੇਗੇ ਜਦੋਂ ਬੱਚੇ ਸਕੂਲ ਜਾਣ ਲੱਗ ਜਾਣ ਸਾਰੇ ਦਿਨ ਕੱਪੜੇ ਨੂੰ ਲੋਟ ਆਉਂਦੇ ਹੈਗੇ ਅਤੇ ਆਹ ਹਲਦੀ ਦੀਆਂ ਗੰਢੀਆਂ ਰੁੜ ਗਈਆਂ ਅਤੇ ਆਪਣੇ ਲਿਆਂਦੀ ਹੈ ਜੀ ਖੇਤੋਂ ਪੱਟ ਕੇ ਹਲਦੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੇ ਵਿਊਵਰਜ ਵੀ ਹਲਦੀ ਬੀਜਦੇ ਨੇ ਵੀਰ ਕਿਸਾਨ ਅਤੇ ਵੀ ਉਹ ਤੁਸੀਂ ਵੀ ਕੱਚੀ ਰੱਖਦੇ ਹੋ ਕਿ ਬਾਲਦੇ ਹੋ ਵੈਸੇ ਹੈ ਨਾ ਵੀ ਵੱਧ ਤਾਂ ਬਾਲਦੀ ਹੁੰਦੇ ਨੇ ਜਿਹੜੇ ਵਿੱਚ ਕਹਿੰਦੇ ਵੀ ਕੱਚੀ ਵੀ ਚਾਚੇ ਕੇ ਕਹਿੰਦੇ ਕਿ ਅਸੀਂ ਕੱਚੀ ਰੱਖ ਕੇ ਦੇਖਾਂਗੇ ਤੁਸੀਂ ਸਾਨੂੰ ਰਾਏ ਜ਼ਰੂਰ ਦਿਓ ਵੀ ਅਸੀਂ ਕੱਚੀ ਰੱਖੀਏ ਕਿ ਉਬਾਲੀਏ ਅਤੇ ਫਿਰ ਇਹ ਹੁਣ ਖੇਤੋਂ ਮਿੱਟੀ ਵਾਲੀ ਸੀ ਇਹ 'ਚ ਬੀਬੀ ਧੋਤੀ ਬੀਬੀ ਨੇ ਅਤੇ ਧੋਤ ਕੇ ਸਮਾਰ ਕੇ ਚੰਗੀ ਤਰ੍ਹਾਂ ਅਰੇ ਜਿਹੜੀਆਂ ਆਹ ਜਿਹੜੀਆਂ ਦਾੜੀ ਜੀ ਇਹਦੀ ਵਾਲ ਜੀ ਨੇ ਇਹ ਸਾਰੇ ਕੱਲ੍ਹ ਨੂੰ ਘਰ ਦੇ ਨਾਲ ਸਾਫ਼ ਕਰਕੇ ਫਿਰ ਇਹਨੂੰ ਉਬਾਲ ਲਾਂਗੇ ਚੁਰਚ ਮਚਾਉਣੀ ਪਊਗੀ ਅੱਗ ਪਤੀਲੇ 'ਚ ਪਾ ਪਾ ਕਈ ਵਾਰੀ ਬਾਲਣੀ ਪਊਗੀ ਦੋ ਟੋਕਰੇ ਹੋ ਗਏ ਸੀਗੇ ਅਤੇ ਇੱਕ ਟੋਕਰਾ ਉੱਧਰਲਿਆਂ ਨੂੰ ਆ ਗਿਆ ਇੱਕ ਆਪਾਂ ਨੂੰ ਆ ਗਿਆ ਹੋਰ ਬੀਜ ਆਏ ਹਲਦੀ ਅਤੇ ਆਪਣੀ ਬੇਰੀ ਵੀ ਕੋਨੀ ਕੋਨੀ ਹੋ ਗਈ ਹੈ ਸਾਂਗ ਦਿੱਤੀ ਹੈ ਇੱਥੋਂ ਸਾਰੇ ਝਾੜੂ ਲਾ ਕੇ ਢੇਰੀਆਂ ਲਾਈਆਂ ਪਈਆਂ ਸਵੇਰੇ ਚੱਕੂੰਗੀ ਕਿਉਂਕਿ ਅੱਜ ਪਹਿਲਾਂ ਬਹੁਤ ਸਾਰੇ ਕੰਮ ਨਿਬੜ ਗਏ ਆਪਣੇ ਹੋਣ ਕਰਨ ਵਾਲੇ ਚਲੋ ਜੀ ਹੁਣ ਆਪਣੀ ਸਬਜ਼ੀ ਧਰੀ ਹੋਈ ਹੈ ਦੇਖ ਕੇ ਸਬਜ਼ੀ ਨਾਲ ਮੈਂ ਧਾਰ ਕੱਢਦੀ ਹਾਂਗੀ ਧਾਰਾਂ ਕੱਢਦੀ ਹਾਂ ਕੱਟਾ ਵੀ ਭੁੱਖਾ ਗਾ ਉਹ ਕੱਖ ਜੇ ਨਹੀਂ ਹਜੇ ਖਾਣ ਲੱਗਿਆ ਪਤਾ ਨਹੀਂ ਕੀ ਗੱਲ ਮਹੀਨੇ ਦਾ ਹੋਣ ਵਾਲਾ ਹੋ ਗਿਆ 8 ਤਰੀਕ ਨੂੰ ਮਹੀਨੇ ਦਾ ਹੋ ਜੂਗਾ 8 ਤਰੀਕ ਨੂੰ ਸੂਝਦੀ ਆਪਣੀ ਮੱਝ ਅਤੇ ਕੱਖ ਨਹੀਂ ਖਾਣ ਲੱਗਿਆ ਹਜੇ ਫਿਰ ਉਹਨੂੰ ਅੱਚ ਵੀ ਹੋ ਜਾਂਦੀ ਜਦੋਂ ਮੈਂ ਉਹਨੂੰ ਡਰਦੀ ਬਾਲਟੀ ਨਹੀਂ ਖੜਕਾਉਂਦੀ ਫਿਰ ਤੈਨੂੰ ਮੱਝ ਅੱਚ ਵੀ ਕਰਨ ਲੱਗ ਜਾਂਦੀ ਹੈਗੀ ਲਓ ਜੀ ਜਿਹੜਾ ਟਾਈਮ ਆ 4:30 ਹੋ ਗਏ ਨੇ ਅਤੇ ਆਪਾਂ ਬਣਾਉਣਗੇ ਸਬਜ਼ੀ ਸਬਜ਼ੀ ਬਣਾਵਾਂਗੇ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ ਵੀ ਮੈਂ ਦੁਪਹਿਰੇ ਪਕੌੜੇ ਬਣਾਏ ਘਿਓ ਬਣਾਇਆ ਬੱਚਿਆਂ ਨੂੰ ਸੇਵ ਬਣਾ ਕੇ ਤਰੀਆਂ ਅਤੇ ਸਰਦਾਰ ਜੀ ਹਜੇ ਆਏ ਨਹੀਂ ਕਿਉਂ ਬਾਟਾਂ ਨੇ ਦੂਰ ਦੀਆਂ ਕਵੇੜਾ ਜੀ ਹੋ ਜੂ ਉਹਨਾਂ ਨੂੰ ਇੱਧਰ ਉਸੇ ਤੇਲ 'ਚ ਮੈਂ ਨਾ ਤੜਕਾ ਲਾ ਲੂੰਗੀ ਲੈਣ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ ਗੁਰਮਣ ਕਹਿੰਦੇ ਡੈਡੀ ਕਿੱਥੇ ਕਦੋਂ ਪਕੌੜੇ ਹੈਂ ਪਕੌੜੇ ਲੈ ਲਿਓ ਤਾਂ ਵਾਧੂ ਨੇ ਕਰ ਮੈਂ ਤਾਂ ਹੀ ਰੜੇ ਜੇ ਲੈ ਲਿਓ ਥੋੜ੍ਹੇ ਜਿਹੇ ਮੈਂ ਸਬਜ਼ੀ ਖਾਤਰ ਘੱਟ ਰਾੜੇ ਨੇ ਜਿਹੜੇ ਵੱਧ ਰੜੇ ਜੇ ਨਹੀਂ ਸਵਾਦ ਨਹੀਂ ਹੋਈ ਘਰ ਦੀ ਚੀਜ਼ ਬਣੇ ਬੇਸਣ ਵਾਧੂ ਭੇਜ ਦਿਓ ਸੁੱਟੀ ਹੋਈ ਘਰੇ ਬਣਾ ਕੇ ਰੱਖਾਂਗੇ ਸਾਰੇ ਤੇਲ ਘੱਟ ਪਾਇਆ ਕਰੋ ਤੇਲ ਤਾਂ ਹੁਣ ਬਹੁਤ ਤਲੇ ਜਾਂਦੇ ਨੇ ਥੱਲੇ ਔਰ ਉਹ ਹੋ ਗਿਆ ਮੈਂ ਵਿੱਚੋਂ ਤੇਲ ਤੋਂ ਕੱਢੇ ਨਹੀਂ ਗਏ ਮੈਂ ਸੇਵੀਆਂ ਬਾਲਣ ਲੱਗ ਗਈ ਲਓ ਜੀ ਆਪਣਾ ਭੁੱਜ ਗਿਆ ਆਪਾਂ ਪਾਵਾਂਗੇ ਇਹ 'ਚ ਹੁਣ ਮੱਝਾਂ ਨਮੇੜ ਕੇ ਆਈਏ ਸਾਰਾ ਪਾਣੀ ਪਿਆ ਕੇ ਗੋਹਾ ਸਿੱਟ ਕੇ ਸੰਨੀ ਸੁੰਨੀ ਤੇ ਬੰਨ ਕੇ ਉਹਨਾਂ ਨੂੰ ਪੱਖਾਂ ਤੇ ਤੋੜ ਕੇ ਰੱਖ ਲੈਣੀ ਬਰਾਦਰ ਦੇਣ ਦਾ ਬਾਹਰ ਬੇਸਣ ਪਿਆ ਬੱਚੇ ਪਕੌੜਿਆਂ 'ਤੇ ਸਾਰਿਆਂ ਨੂੰ ਪਕੌੜੇ ਬਣਾ ਕੇ ਰੱਖ ਲੈਣੀ ਆਪਾਂ ਬਣਾਵਾਂਗੇ ਆਲੂ ਪਕੌੜੇ ਆਪਣਾ ਮਸਾਲਾ ਪਾ ਕੇ ਹਲਦੀ ਘੱਟ ਲਾ ਦਿੰਦੀ ਪੱਕ ਜਾਂਦੇ ਜੀ ਕਿਉਂ ਤੇਲ ਸੱਟ ਜਾਣਗੇ ਮਸਾਲੇ ਨੂੰ ਫਿਰ ਪਾਵਾਂਗੇ ਅਤੇ ਹਲਦੀ ਪੱਕ ਜੂਗੀ ਅਤੇ ਮੈਂ ਹਲਦੀ ਲਿਆਉਣੀ ਥੋੜ੍ਹੀ ਜਿਹੀ ਹਲਦੀ ਘੱਟ ਲੈਗੀ ਹਲਦੀ ਡੱਬਾ ਡੱਬਾ
बाकी एक भैन ने कमेंट किया दीदी मैं पंजीरी रलानी हल्दी दी थोड़ा पिंड केड़ा जी कोई गल नहीं ले जो किन्ने चाहिए वो तो मतलब पी के ही होगी ती कच्ची हल्दी दी पंजीरी कोई गल नहीं भैने लै जी तेरा दुख रोग ठीक होना चाहिए लो जी अपना मसाला गया पक सारे पासे और ढक्कन साफ करने वाला आलू पकौड़े की बन गई सब्जी भांडे धो के धर देने उधर चलो जी आप कर देंगे वीडियो का एंड आप भांडे जमान देने तो बस होर पानी नहीं पैंता इस बस अं रिज जो इन्ने पानी एक कप पा दी अद्धी किलो वाला तो मिलोंगे कल नू किसी नवी वीडियो ना जेकर चैनल पर पहली बार हो जी चैनल कर लियो सबसक्राइब वीडियो लाइक जरूर कर दिया करो तो मिलोंगे कल नू किसी नवी वीडियो ना अज की वीडियो चैनी वाहगुरू जी का खालसा श्री वाहगुरू जी की फतेह।